ਗਵਰਨਮੈਂਟ ਆਫ ਇੰਡੀਆ ਨੇ ਲਗਾਤਾਰਤਾ ਦੇ ਨਾਲ ਜਿਹੜੀ ਵਿਰੋਧੀ ਆਵਾਜ਼ਾਂ ਨੇ ਬਾਹਰ ਇਸ ਮੁਲਕ ਦੇ ਵਿੱਚ ਉਹਨਾਂ ਨੂੰ ਸਾਇਲੈਂਟ ਕਰਨ ਦੇ ਲਈ ਔਰ ਜਿਹੜੀ ਫ੍ਰੀ ਸਪੀਚ ਹੈ ਇੱਥੇ ਉਸ ਨੂੰ ਜਿਹੜਾ ਉਹ ਚੁੱਪ ਕਰਾਉਣ ਦੇ ਲਈ, ਉਸ ਨੂੰ ਬੰਦ ਕਰਾਉਣ ਦੇ ਲਈ ਉਹਨਾਂ ਨੇ ਇੰਡੀਆਜ਼ ਟ੍ਰਾਂਸਨੈਸ਼ਨਲ ਰਿਪਰੈਸ਼ਨ ਹੈਜ਼ ਫਾਰ ਰੀਚਿੰਗ ਇੰਪੈਕਟ ਔਨ ਡਾਇਸਪੋਰਾ, ਐਗਜ਼ਾਈਲ ਕਮਿਊਨਿਟੀਜ਼ ਐਂਡ ਹਿਊਮਨ ਰਾਈਟਸ ਡਿਫੈਂਡਰਸ। ਇਹ ਜਿਹੜੇ ਸਾਡੇ ਕੰਸਰਨ ਨੇ ਹੋਰ ਵੀ ਡੂੰਘੇ ਹੋਏ ਨੇ ਜਦੋਂ ਕਿ ਇੰਡੀਅਨ ਗਵਰਨਮੈਂਟ ਅਫੀਸ਼ੀਅਲਸ ਦੇ ਉੱਤੇ ਇਹ ਦੋਸ਼ ਲੱਗੇ ਨੇ ਕਿ ਕਿਵੇਂ ਉਹ US ਸਿਟੀਜ਼ਨ ਦਾ ਨਿਊਯਾਰਕ ਦੇ ਵਿੱਚ ਮਰਡਰ ਕਰਵਾਉਣਾ ਚਾਹੁੰਦੇ ਸੀ। ਸਵੈ ਨਿਰਣੇ ਦਾ ਹੱਕ ਵੀ ਸਾਡਾ ਮੁੱਢਲਾ ਹੱਕ ਹੈ, ਇੱਕ ਪਵਿੱਤਰ ਹੱਕ ਹੈ ਔਰ ਇਸ ਨੂੰ ਜਿਹੜਾ ਇੰਡੀਆ ਟ੍ਰਾਂਸਨੈਸ਼ਨਲ ਰਿਪਰੈਸ਼ਨ ਰਾਹੀਂ ਆਪਣੀ ਬਾਂਹ ਲੰਮੀ ਕਰਕੇ ਜਿਹਨੂੰ ਜਿਹੜਾ ਉਹ ਖੋਹਣਾ ਚਾਹੁੰਦਾ ਹੈ, ਅਮਰੀਕਾ ਦਾ ਇਹ ਫਰਜ਼ ਹੈ ਕਿ ਇਸ ਨੂੰ ਉਹ ਜਿਹੜਾ ਪ੍ਰੋਟੈਕਟ ਕਰੇ। ਜਿਹੜੇ ਮੁਲਕ ਟ੍ਰਾਂਸਨੈਸ਼ਨਲ ਰਿਪਰੈਸ਼ਨ ਕਰਦੇ ਨੇ ਇੰਡੀਆ ਵਰਗੇ, ਉਹਨਾਂ ਨਾਲ ਟ੍ਰੇਡ ਟਾਈਜ਼ ਕੱਟ ਆਫ ਕਰੋ, ਪਹਿਲਾਂ ਉਹਨਾਂ ਨੂੰ ਵਾਰਨ ਕਰੋ, ਨਵੀਂ ਕੋਈ ਡੀਲ ਨਾ ਕਰੋ, ਜਿਹੜੀਆਂ ਪੁਰਾਣੀਆਂ ਨੇ ਉਹ ਵੀ ਕੱਟ ਆਫ ਕਰੋ ਜੇ ਉਹ ਬਾਜ਼ ਨਹੀਂ ਆਉਂਦੇ। ਇਹ ਜਿਹੜੀਆਂ ਤੁਹਾਡੀਆਂ ਏਜੰਸੀਜ਼ ਨੇ ਜੋ ਕੁਝ ਵੀ ਉਹਨਾਂ ਨੇ ਸਟ੍ਰੈਟਜੀ ਬਣਾਈ ਹੈ ਉਸ ਨੂੰ ਪਬਲਿਕ ਕਰੋ ਕਿ ਤਾਂ ਕਿ ਜਿਹੜੇ ਵਿਕਟਮ ਨੇ ਟ੍ਰਾਂਸਨੈਸ਼ਨਲ ਰਿਪਰੈਸ਼ਨ ਦੇ ਉਹ ਐਸ਼ੋਰਡ ਮਹਿਸੂਸ ਕਰਨ ਕਿ ਭਾਈ ਐਡਵਾਈਜ਼ਰੀ ਓਪੀਨੀਅਨ ਕੀ ਨੇ। Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਅਮਰੀਕਨ ਸਿੱਖ ਕਾਕਸ ਕਮੇਟੀ ਦਾ ਇੱਕ ਡੈਲੀਗੇਸ਼ਨ ਡਾਕਟਰ ਪ੍ਰਿਤਪਾਲ ਸਿੰਘ ਦੀ ਅਗਵਾਈ ਹੇਠ ਪੈਨਸਿਲਵੇਨੀਆ ਵਿਖੇ ਇੱਕ ਡਿਨਰ ਮੀਟਿੰਗ ਦੌਰਾਨ ਪ੍ਰੈਜ਼ੀਡੈਂਟ ਬਾਈਡਨ ਨੂੰ ਮਿਲਿਆ ਔਰ ਪ੍ਰੈਜ਼ੀਡੈਂਟ ਬਾਈਡਨ ਨੂੰ ਸੰਬੋਧਿਤ ਮੈਮੋ ਵਿੱਚ ਅਮਰੀਕਨ ਸਿੱਖਾਂ ਦੇ ਖਿਲਾਫ ਭਾਰਤ ਸਰਕਾਰ ਦੀ ਕਾਤਲਾਨਾ ਨੀਤੀ ਦਾ ਜ਼ਿਕਰ ਕੀਤਾ ਗਿਆ ਅਤੇ ਹੋਰ ਵੀ ਜਿਹੜੀਆਂ ਮੰਗਾਂ ਨੇ ਉਹ ਰੱਖੀਆਂ ਗਈਆਂ ਨੇ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬੜੇ ਰਹਿਣਾ, ਦੇਖਣ ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਰਾਜ ਸਾਹਿਬ, ਕੀ ਵਿਚਾਰ ਹਨ? ਦੇਖੋ, ਅਸੀਂ ਇਸ ਗੱਲ ਨੂੰ ਐਪਰੀਸ਼ੀਏਟ ਕਰਦੇ ਹਾਂ ਕਿ ਜਿੱਥੇ ਅਮਰੀਕਨ ਐਡਮਿਨਿਸਟ੍ਰੇਸ਼ਨ ਨੇ ਪਹਿਲਾਂ ਤਾਂ ਉਹਨਾਂ ਦੀ ਖਾਸ ਤੌਰ 'ਤੇ ਜਿਹੜੀ FBI ਔਰ ਐਨਫੋਰਸਮੈਂਟ ਡਾਇਰੈਕਟੋਰੇਟ ਅਥਾਰਟੀ EDA ਕਿਵੇਂ ਉਹਨਾਂ ਨੇ ਇਸ ਸਾਰੀ ਸਾਜ਼ਿਸ਼ ਨੂੰ ਬੇਨਕਾਬ ਕੀਤਾ ਜੋ ਕਿ ਰਾਹ ਵੱਲੋਂ ਉਸ ਗੁਪਤੇ ਰਾਹੀਂ ਜੋ ਅਮਰੀਕਾ ਦੀ ਧਰਤੀ 'ਤੇ ਸਿੱਖਾਂ ਦਾ ਖੂਨ ਖਰਾਬਾ ਖਾਸ ਤੌਰ 'ਤੇ ਖਾਲਿਸਤਾਨੀ ਐਕਟੀਵਿਸਟ ਦਾ ਕਰਨ ਦਾ ਜਿਹੜਾ ਹੈ ਉਹ ਉਸ ਨੂੰ ਅਸਫਲ ਕੀਤਾ। ਫਿਰ ਅਸੀਂ ਸਮਝਦੇ ਹਾਂ ਕਿ ਜਿਵੇਂ ਇਹ ਤਾਂ ਮੁਸਤੈਦੀ ਹੈ ਉਹਨਾਂ ਦੀ EDA ਦੀ ਔਰ FBI ਦੀ, ਫਿਰ ਅਸੀਂ ਸ਼ੁਕਰਗੁਜ਼ਾਰ ਹਾਂ ਅਮਰੀਕਨ ਸਿਸਟਮ ਜਿਹਦੇ 'ਚ ਜਸਟਿਸ ਡਿਪਾਰਟਮੈਂਟ ਖਾਸ ਤੌਰ 'ਤੇ ਜਿਨ੍ਹਾਂ ਨੇ ਇਸ ਗੱਲ ਨੂੰ ਯਕੀਨੀ ਬਣਾਇਆ ਕਿ ਉਹਨਾਂ ਨੇ ਸਿੱਖ ਕਮਿਊਨਿਟੀ ਤੱਕ ਅਪਰੋਚ ਕੀਤਾ ਔਰ ਜਿੰਨੀਆਂ ਅਮਰੀਕਾ ਦੀਆਂ ਪ੍ਰੋਮੀਨੈਂਟ ਏਜੰਸੀਜ਼ ਨੇ ਜਿਨ੍ਹਾਂ ਦੇ ਵਿੱਚ ਹਿਟ ਕ੍ਰਾਈਮ ਵੀ, ਟ੍ਰਾਂਸਨੈਸ਼ਨਲ ਰਿਪਰੈਸ਼ਨ ਵਾਲਾ ਉਹਨਾਂ ਦਾ ਬੈਂਚ ਵੀ ਔਰ ਉਸ ਦੇ ਨਾਲ ਜੁੜਿਆ ਹੋਇਆ ਬਾਕੀ ਸਾਰੀਆਂ ਏਜੰਸੀਆਂ ਦੇ ਨਾਲ ਸਿੱਖ ਡੈਲੀਗੇਸ਼ਨ ਦੀ ਮੀਟ ਜਿਹੜੀ ਨਵੰਬਰ 7-8 ਵਾਲੇ ਪੀਰੀਅਡ 'ਚ ਹੋਈ, ਜਿਹਦੇ 'ਚ ਆਲਮੋਸਟ 2 ਘੰਟੇ ਦੀ ਮੀਟਿੰਗ 'ਚ ਇਹ ਉਹਨਾਂ ਨੇ ਇਨਪੁਟ ਲਈ ਔਰ ਉਸ ਤੋਂ ਬਾਅਦ ਹੀ 2-3 ਦਿਨ ਬਾਅਦ ਅਮਰੀਕਾ ਦੇ ਸੈਕਟਰੀ ਆਫ ਸਟੇਟ ਐਂਟਨੀ ਬਲਿੰਕਨ ਦਿੱਲੀ ਗਏ ਔਰ ਇਹ ਪਹਿਲੀ ਵਾਰ ਸੀ ਕਿ ਉੱਥੇ ਉਹਨਾਂ ਨੇ ਮਜ਼ਬੂਤੀ ਨਾਲ ਖਲੋ ਕੇ ਕਿਹਾ ਕਿ ਇੰਡੀਆ ਮਸਟ ਕੋਆਪਰੇਟ ਵਿਦ ਕੈਨੇਡਾ ਔਨ ਦਿਸ ਇਸ਼ੂ ਜੋ ਹਰਦੀਪ ਸਿੰਘ ਨਿੱਜਰ ਦੇ ਮਰਡਰ ਦੇ। ਫਿਰ ਅਸੀਂ ਲਗਾਤਾਰਤਾ ਨਾਲ ਦੇਖਦੇ ਹਾਂ ਕਿ ਨੰਬਰ 2 ਮੈਨ ਨੈਸ਼ਨਲ ਸਿਕਿਉਰਿਟੀ ਦਾ ਦਿੱਲੀ ਜਾਂਦਾ ਔਰ ਅੱਜ ਜਦੋਂ ਅਸੀਂ ਗੱਲ ਕਰਕੇ ਹੁਣੇ ਹਟੇ ਕਿ FBI ਦੇ ਡਾਇਰੈਕਟਰ ਕ੍ਰਿਸਟੋਫਰ ਰੇ ਜਿਹੜੇ ਆਲਰੇਡੀ ਆਪਣੀ ਡੈਲੀਗੇਸ਼ਨ ਦੇ ਨਾਲ ਗਏ ਹੋਏ ਨੇ ਔਰ ਇਸੇ ਨੂੰ ਹੀ ਉਹ ਜਿਹੜਾ ਫੋਕਸ ਹੈ ਉਹ ਹੀ ਜਿਹੜਾ ਉਹਨਾਂ ਦਾ ਇੰਡੀਅਨ ਏਜੰਸੀਆਂ ਦਾ ਮੇਨ ਪਲਾਟ ਹੈ ਅਮਰੀਕਨ ਸਿਟੀਜ਼ਨਸ ਨੂੰ, ਅਮਰੀਕਾ ਦੇ ਸਿੱਖ ਸਿਟੀਜ਼ਨਸ ਨੂੰ ਅਮਰੀਕਨ ਸੋਇਲ 'ਤੇ ਮਾਰਨ ਦਾ। ਔਰ ਇਸੇ ਪੀਰੀਅਡ ਦੇ ਵਿੱਚ ਬੇਸ਼ੱਕ 5-6 ਮਹੀਨੇ ਪਹਿਲਾਂ ਸਕੈਜੂਲਡ ਸੈਨੇਟ ਫੋਰਨ ਰਿਲੇਸ਼ਨਸ ਕਮੇਟੀ ਦੀ ਮੀਟਿੰਗ ਸੀ ਟ੍ਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਜਿਹਦੇ 'ਚ ਰਸ਼ੀਆ, ਚਾਈਨਾ ਔਰ ਈਰਾਨ ਦਾ ਫੋਕਸ ਸੀ, ਲੇਕਿਨ ਉਸ ਕਮੇਟੀ ਦੇ ਚੇਅਰਮੈਨ ਤੋਂ ਲੈ ਕੇ ਉਹਨਾਂ ਦੇ ਰੈਂਕਿੰਗ ਮੈਂਬਰਸ ਤੱਕ ਉਹਨਾਂ ਨੇ ਹਾਲੀਆ ਜਿਹੜੀਆਂ ਘਟਨਾਵਾਂ ਨੇ ਜਿਸ ਨੂੰ ਬੜਾ ਬ੍ਰੌਡਲੀ ਕਵਰ ਕੀਤਾ ਗਿਆ ਅਮਰੀਕਨ ਔਰ ਇੰਟਰਨੈਸ਼ਨਲ ਮੀਡੀਆ ਵੱਲੋਂ, ਉਸ ਨੂੰ ਆਧਾਰ ਬਣਾ ਕੇ ਸਿੱਖਾਂ ਦੇ ਨਾਲ ਜਿਹੜਾ ਹਮਦਰਦੀ ਦਾ ਇਜ਼ਹਾਰ ਕੀਤਾ। ਫਿਰ ਅਸੀਂ ਹੋਰ ਵੀ ਥੈਂਕਫੁਲ ਹੈ ਪ੍ਰੋਮੀਨੈਂਟ ਸਾਰੇ ਮੀਡੀਆ ਦੇ
ਉਹ ਵਾਸ਼ਿੰਗਟਨ ਪੋਸਟ, ਨਿਊਯਾਰਕ ਟਾਈਮਸ, ਬਲੂਮਬਰਗ, ਸਭ ਤੋਂ ਪਹਿਲਾਂ ਫਾਈਨੈਂਸ਼ੀਅਲ ਟਾਈਮਸ ਇਹਨੇ ਨਿਊਜ਼ ਸਟੋਰੀ ਬ੍ਰੇਕ ਕੀਤੀ, ਈਵਨ CNN ਲੈਵਲ ਦੇ ਉੱਤੇ, ਔਰ ਖਾਸ ਤੌਰ ਤੇ ਇੰਟਰਸੈਪਟ, ਜਿਸ ਇੰਟਰਸੈਪਟਰ ਨੇ ਫਾਈਨੈਂਸ਼ੀਅਲ ਟਾਈਮਸ ਤੋਂ ਬਾਅਦ ਉਹ ਦੂਸਰੀ ਸਟੋਰੀ ਸੀ ਕਿ ਪਾਕਿਸਤਾਨ ਦੇ ਵਿੱਚ ਵੀ ਕਿਵੇਂ ਇੰਡੀਅਨ ਏਜੰਸੀਆਂ ਨੇ ਜਿਹੜਾ ਉਹ ਇੰਟਰਫੀਅਰ ਕੀਤਾ। ਔਰ ਹੁਣ ਜਿਹੜੀ ਸਟੋਰੀ ਅਸੀਂ ਕੱਲ੍ਹ ਜਿਸ ਸੈਗਮੈਂਟ ਨੂੰ ਕੀਤਾ ਔਰ ਸਾਡੇ ਖਾਸ ਤੌਰ ਤੇ ਆਸਟ੍ਰੇਲੀਆ ਦੇ ਭੈਣਾਂ ਭਰਾਵਾਂ ਵੱਲੋਂ ਬਹੁਤ ਪਸੰਦ ਕੀਤਾ ਗਿਆ, ਉਹ ਵੀ ਇੰਟਰਸੈਪਟ ਦੀ ਸਟੋਰੀ ਤੇ ਆਧਾਰਿਤ 3 ਪੇਜ ਦਾ ਮੈਮੋ ਜਿਹੜਾ ਕਿ ਉਹਨਾਂ ਦਾ ਫੋਰਨ ਸੈਕਟਰੀ ਮਿਸਟਰ ਕੁਆਤੜਾ ਉਹ ਜਿਹੜਾ ਅਪ੍ਰੈਲ ਦੇ ਮਹੀਨੇ ਦੇ ਵਿੱਚ ਕੱਢਦਾ ਹੈ ਕਿ ਭਾਈ ਇਹ ਖਾਲਿਸਤਾਨੀ, ਇਹ ਜਥੇਬੰਦੀਆਂ ਤੇ ਇਹ ਸਾਰਿਆਂ ਦੇ ਉੱਤੇ ਜਿਹੜਾ ਇਹਨਾਂ ਨੂੰ ਜਿਹੜਾ ਉਹ ਨਿਊਟਰਲਾਈਜ਼ ਕੀਤਾ ਜਾਏ। ਸੋ ਜ਼ਾਹਰ ਹੈ ਕਿ ਉਸ ਚੋਂ ਹੀ ਇੱਕ ਕਿਲਿੰਗ ਸਪਰੀ ਨਿਕਲੀ। ਸੋ ਇਹ ਸਾਰਾ ਪਾਰਟ ਲਗਾਤਾਰਤਾ ਨਾਲ ਤਾਂ ਚੱਲ ਹੀ ਰਿਹਾ। ਔਰ ਇਸ ਪੀਰੀਅਡ ਦੇ ਵਿੱਚ ਖਾਸ ਤੌਰ ਤੇ ਸਿੱਖ ਕਾਂਗਰੈਸ਼ਨਲ ਕਾਕਸ, ਜਿਹਦੇ 'ਚ 50 ਤੋਂ ਜ਼ਿਆਦਾ ਕਾਂਗਰਸਮੈਨ ਜਿਹਦੇ ਮੈਂਬਰ ਨੇ, ਜਿਵੇਂ ਉਹਨਾਂ ਨੇ ਆਪਣੇ ਲੈਵਲ ਦੇ ਉੱਤੇ ਵੀ ਇਮੀਡੀਏਟ ਸਟੇਟਮੈਂਟਸ ਦਿੱਤੀਆਂ। ਇਹ ਜਿਹੜੀ ਸੈਨੇਟ ਦੀ ਹੀਅਰਿੰਗ ਹੁੰਦੀ ਹੈ, ਇਹਦੇ 'ਚ ਵੀ ਜੇ ਚੇਅਰਮੈਨ ਤੱਕ ਜਾਂ ਦੂਜੇ ਤੱਕ ਸਿੱਖ ਕੇਸ ਪਹੁੰਚਾਇਆ ਗਿਆ, ਉਹਦੇ 'ਚ ਵੀ ਸਿੱਖ ਕਾਕਸ ਦੇ ਇਸ ਗੱਲ ਦਾ ਧਿਆਨ ਰਹੇ। 2 ਅਸੀਂ ਆਰਗੇਨਾਈਜੇਸ਼ਨਸ ਦੀ ਗੱਲ ਕਰ, ਇੱਕ ਤਾਂ ਸਿੱਖ ਕਾਂਗਰੈਸ਼ਨਲ ਕਾਕਸ ਹੈ, ਉਸ ਕਾਂਗਰੈਸ਼ਨਲ ਕਾਕਸ ਦੇ ਵਿੱਚ ਸਿਰਫ ਕਾਂਗਰਸਮੈਨ ਜਾਂ ਕਾਂਗਰਸ ਵੂਮੈਨ ਹੀ ਮੈਂਬਰਸ ਨੇ। ਇੱਕ ਉਹਨੂੰ ਫੈਸਿਲੀਟੇਟ ਕਰਨ ਦੇ ਲਈ ਕਿ ਉਹਨਾਂ ਤੱਕ ਜਾਣਕਾਰੀ ਪਹੁੰਚਾਉਣਾ, ਜਾਂ ਦੂਜਾ ਉਹ ਬਾਡੀ ਜਿਹੜੀ ਹੈ ਉਹ ਸਿੱਖ ਕਾਕਸ ਕਮੇਟੀ ਹੈ, ਅਮਰੀਕਨ ਸਿੱਖ ਕਾਕਸ ਕਮੇਟੀ। ਇਹਦਾ ਰੁਤਬਾ ਜਿਵੇਂ ਇੱਕ ਇੱਥੇ ਪੈਕ ਕਹਿੰਦੇ ਨੇ, ਪੋਲੀਟੀਕਲ ਐਕਸ਼ਨ ਕਮੇਟੀ ਵਾਲਾ ਹੁੰਦਾ, ਇੱਕ ਰਜਿਸਟਰਡ ਬਾਡੀ ਹੁੰਦੀ ਹੈ ਔਰ ਇਹ ਕੋਆਰਡੀਨੇਟ ਕਰਦੀ। ਇਹ ਕਾਕਸ ਨਹੀਂ ਹੈ, ਇਹ ਕਾਕਸ ਕਮੇਟੀ ਹੈ, ਕਿਉਂਕਿ ਸਿੱਖਾਂ ਦੇ ਬਿਹਾਫ ਤੇ ਜਿਹੜੀ ਸਿੱਖ ਕਾਕਸ ਹੈ ਉਹਨੂੰ ਉਹਦੇ ਨਾਲ ਉਹਨਾਂ ਨੇ ਕੋਆਰਡੀਨੇਟ ਕਰਨਾ ਹੈ। ਔਰ ਇਹ ਜਿਹੜੀ ਅਮਰੀਕਨ ਸਿੱਖ ਕਾਕਸ ਕਮੇਟੀ ਹੈ, ਇਸ ਦੇ ਕੋਆਰਡੀਨੇਟਰ ਜਿਹੜੇ ਨੇ ਡਾਕਟਰ ਪ੍ਰਿਤਪਾਲ ਸਿੰਘ ਨੇ। ਔਰ ਜਿਵੇਂ ਅਸੀਂ ਸਿੱਖ ਕਾਕਸ ਦਾ ਜ਼ਿਕਰ ਕੀਤਾ ਸੀ, ਉਹਨਾਂ ਦੀ ਇੱਕ ਬੀਬੀ ਕੋ-ਚੇਅਰ ਹੈ ਪੈਨਸਿਲਵੇਨੀਆ ਤੋਂ, ਮੇਰੀ ਸਕੈਨਲਨ, ਕਾਂਗਰਸ ਵੂਮਨ, ਜਿਹੜੀ ਪ੍ਰੈਜ਼ੀਡੈਂਟ ਜੋ ਬਾਈਡਨ ਦੇ ਬਹੁਤ ਨੇੜੇ ਹੈ। ਔਰ ਹੁਣ ਕਿਉਂਕਿ ਜੋ ਬਾਈਡਨ ਨੇ ਜਿਹਨੂੰ ਕਹਿੰਦੇ ਨੇ ਹੀ ਹੈਜ਼ ਥਰੋਨ ਹਿਜ਼ ਹੈਟ ਇਨ ਦਾ ਰਿੰਗ ਅਗੇਨ, ਦੂਸਰੀ ਵਾਰੀ ਜਿਹੜਾ ਉਹ ਚੋਣ ਲੜਨ ਦੇ ਲਈ ਤਾਂ ਫੰਡ ਰੇਜ਼ਿੰਗਸ ਵੀ ਚੱਲ ਰਹੀਆਂ ਨੇ। ਸੋ ਆਲਰੇਡੀ ਪੈਨਸਿਲਵੇਨੀਆ ਦੇ ਵਿੱਚ ਪ੍ਰੈਜ਼ੀਡੈਂਟ ਜੋ ਬਾਈਡਨ ਦਾ ਇੱਕ ਫੰਡ ਰੇਜ਼ਿੰਗ ਡਿਨਰ, ਜਿਸ ਦੇ ਵਿੱਚ ਜਿਹੜਾ ਇਸ ਬੀਬੀ ਦਾ ਵੀ, ਕਾਂਗਰਸ ਵੂਮਨ ਮੈਰੀ ਸਕੈਨਲਨ ਦਾ ਵੀ ਖਾਸ ਰੋਲ ਸੀ। ਸੋ ਉਹਨੇ ਬੀਬੀ ਨੇ ਯਕੀਨੀ ਬਣਾਇਆ ਕਿ ਸਿੱਖਾਂ ਦਾ ਇੱਕ ਡੈਲੀਗੇਸ਼ਨ ਉਸ ਡਿਨਰ ਦੇ ਵਿੱਚ ਸ਼ਮੂਲੀਅਤ ਵੀ ਕਰੇ ਔਰ ਜਿਹੜਾ ਇਹ ਜੋ ਚੱਲ ਰਿਹਾ ਹੈ ਇਸ ਬਾਰੇ ਪ੍ਰੋਪਰ। ਹਾਲਾਂਕਿ ਡਿਨਰਸ ਦੇ ਵਿੱਚ ਮਾਹੌਲ ਤਾਂ ਇੱਕ ਡਿਫਰੈਂਟ ਟਾਈਪ ਦਾ ਹੁੰਦਾ ਹੈ, ਫੋਟੋ ਸ਼ੂਟ ਹੀ ਹੁੰਦਾ ਹੈ ਆਲਮੋਸਟ। ਔਰ ਦਰਸ਼ਕ ਇਹ ਜਿਹੜਾ ਔਰ 11 ਦਸੰਬਰ ਨੂੰ 10 ਦਸੰਬਰ ਨੂੰ ਹਿਊਮਨ ਰਾਈਟਸ ਡੇ ਸੀ, ਜਦੋਂ UN ਦੇ ਵਿੱਚ ਵੀ ਗੱਲ ਹੋਈ ਜਿਹੜਾ ਓਵਰਆਲ ਹਿਊਮਨ ਰਾਈਟਸ ਦੀ। ਪਰ 11 ਦਸੰਬਰ ਨੂੰ ਡਾਕਟਰ ਪ੍ਰਿਤਪਾਲ ਸਿੰਘ ਜਿਹੜੇ ਕੈਲੀਫੋਰਨੀਆ 'ਚ ਰਹਿੰਦੇ ਨੇ ਔਰ ਇਹ ਉਹਨਾਂ ਚੋਂ ਨੇ ਜਿਨ੍ਹਾਂ ਦੇ ਘਰ ਦਾ 2 ਵਾਰ ਜਿਹੜਾ ਉਹ ਉਸ ਕਿਸਮ ਦੀ ਰੇਕੀ ਕੀਤੀ ਗਈ। ਔਰ ਉਹਨਾਂ ਦਾ ਕੇਸ ਵੀ ਜਦੋਂ ਸੈਨੇਟ ਦੀ ਹੀਅਰਿੰਗ ਹੁੰਦੀ ਹੈ ਇਨ ਰਾਈਟਿੰਗ, ਉਹਨਾਂ ਨੇ ਆਪਣਾ ਵੀ ਸਬਮਿਟ ਕੀਤਾ ਵੀ ਉਹਨਾਂ ਦੇ ਨਾਲ ਕੀ ਆ, ਔਰ ਉਹਨੂੰ ਇੰਟਰਨੈਸ਼ਨਲ ਮੀਡੀਆ 'ਚ ਵੀ ਕਵਰੇਜ ਇਹ ਸਾਰੇ ਕੇਸ ਨੂੰ ਲੈ ਕੇ ਹੋ ਰਹੀ ਹੈ। ਸੋ ਇਸ ਜਿਹੜਾ ਪ੍ਰੈਜ਼ੀਡੈਂਟ ਬਾਈਡਨ ਦਾ ਡਿਨਰ ਸੀ, ਉਹਦੇ 'ਚ ਕਾਂਗਰਸ ਵੂਮਨ ਮੈਰੀ ਸਕੈਨਲਨ ਔਰ ਉੱਥੋਂ ਜਗਰਾਜ ਸਿੰਘ ਡਾਇਰੈਕਟਰ ਨੇ ਅਮਰੀਕਨ ਸਿੱਖ ਕਾਕਸ ਕਮੇਟੀ ਦੇ, ਜਿਹੜੇ ਪੈਨਸਿਲਵੇਨੀਆ 'ਚ ਹੀ ਨੇ ਔਰ ਕਾਫੀ ਐਕਟਿਵ ਨੇ ਸਾਰੇ ਲੌਬਿੰਗ ਐਫਰਟ ਦੇ ਵਿੱਚ। ਸੋ ਇਸ ਦਰਸ਼ਕ ਪਿਕਚਰਸ ਵੀ ਦੇਖ ਰਹੇ ਹੋਣਗੇ। ਔਰ ਉਹਦੇ 'ਚ ਉਹਨਾਂ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ ਸਿੱਖ ਡੈਲੀਗੇਸ਼ਨ ਨੇ ਅਮਰੀਕਨ ਸਿੱਖ ਕਾਕਸ ਕਮੇਟੀ ਵੱਲੋਂ, ਜਿਸ ਨੂੰ ਡਾਕਟਰ ਪ੍ਰਿਤਪਾਲ ਸਿੰਘ ਹੋਰਾਂ ਨੇ ਮੀਡੀਆ ਲਈ ਵੀ ਰਿਲੀਜ਼ ਕੀਤਾ ਹੈ, ਜਿਹੜੇ ਅਮਰੀਕਨ ਸਿੱਖ ਕਾਕਸ ਕਮੇਟੀ ਦੇ ਕੋਆਰਡੀਨੇਟਰ ਨੇ। ਉਹਦੇ 'ਚ ਬਰੀਫ ਕੁਝ ਪੈਰਾਗ੍ਰਾਫਸ ਨੇ ਮੈਂ ਸਾਂਝੇ ਕਰਨਾ ਚਾਹੁੰਦਾ, ਕਿਉਂਕਿ ਇਹ ਵੀ ਸਾਡੇ ਹੋਰ ਮੁਲਕਾਂ 'ਚ ਜਿਹੜੇ ਸਾਡੇ ਵਿਊਅਰ ਨੇ ਜਦੋਂ ਇੱਥੋਂ ਦੀ ਐਕਟੀਵਿਟੀ ਦੇਖਦੇ ਨੇ, ਉਹਨਾਂ ਦੇ ਲਈ ਵੀ ਮੋਟੀਵੇਸ਼ਨ ਹੁੰਦੀ ਹੈ ਕਿ ਭਾਈ ਕਿਸ ਲੈਵਲ ਦੇ ਉੱਤੇ ਤੁਸੀਂ ਕੀ ਕਰ ਸਕਦੇ ਹੋ। ਔਰ ਉਹਦੇ 'ਚ ਉਹਨਾਂ ਨੇ ਜਿਹੜਾ ਪ੍ਰੈਜ਼ੀਡੈਂਟ ਨੂੰ ਐਡਰੈਸ ਕਰਕੇ ਕਿਹਾ ਕਿ ਵੀ ਅਸੀਂ ਅਮਰੀਕਨ ਸਿੱਖ ਕਾਕਸ ਕਮੇਟੀ ਦੇ ਬਿਹਾਫ ਤੇ, ਜਿਹੜੀ ਕਿ ਬੜੀ ਕਲੋਜ਼ਲੀ ਅਮਰੀਕਨ ਸਿੱਖ ਕਾਂਗਰੈਸ਼ਨਲ ਕਾਕਸ ਨਾਲ ਕੋਆਰਡੀਨੇਟ ਕਰਦੀ, ਤੁਹਾਨੂੰ ਲਿਖ ਰਹੇ ਅਸੀਂ ਇਹ ਗੱਲ ਹਾਈਲਾਈਟ ਕਰ ਰਹੇ ਹਾਂ ਕਿ ਗਵਰਨਮੈਂਟ ਆਫ ਇੰਡੀਆ ਨੇ ਲਗਾਤਾਰਤਾ ਦੇ ਨਾਲ ਜਿਹੜੀ ਵਿਰੋਧੀ ਆਵਾਜ਼ਾਂ ਨੇ ਬਾਹਰ ਇਸ ਮੁਲਕ ਦੇ ਵਿੱਚ, ਉਹਨਾਂ ਨੂੰ ਸਾਇਲੈਂਟ ਕਰਨ ਦੇ ਲਈ ਔਰ ਜਿਹੜੀ ਫ੍ਰੀ ਸਪੀਚ ਹੈ ਇੱਥੇ ਉਸ ਨੂੰ ਜਿਹੜਾ ਉਹ ਚੁੱਪ ਕਰਾਉਣ ਦੇ ਲਈ, ਉਸ ਨੂੰ ਬੰਦ ਕਰਾਉਣ ਦੇ ਲਈ ਉਹਨਾਂ ਨੇ ਇੰਡੀਆਜ਼ ਟ੍ਰਾਂਸਨੈਸ਼ਨਲ ਰਿਪਰੈਸ਼ਨ ਹੈਜ਼ ਫਾਰ ਰੀਚਿੰਗ ਇੰਪੈਕਟ ਔਨ ਡਾਇਸਪੋਰਾ
ਐਗਜ਼ਾਈਲ ਕਮਿਊਨਿਟੀਜ਼ ਐਂਡ ਹਿਊਮਨ ਰਾਈਟਸ ਡਿਫੈਂਡਰਸ, ਜਿਹੜੇ ਇਨਸਾਨੀ ਹਕੂਕਾਂ ਦੀ ਗੱਲ ਕਰਨ ਵਾਲੇ ਨੇ ਉਹਨਾਂ ਦੇ ਲਈ। ਔਰ ਦੂਸਰਾ ਫਿਰ ਉਹਨਾਂ ਨੇ ਕਿਹਾ ਕਿ ਭਾਈ ਇਹ ਜਿਹੜੇ ਸਾਡੇ ਕੰਸਰਨ ਨੇ ਇਹ ਹੋਰ ਵੀ ਡੂੰਘੇ ਹੋਏ ਨੇ, ਜਦੋਂ ਕਿ ਇੰਡੀਅਨ ਗਵਰਨਮੈਂਟ ਆਫੀਸ਼ੀਅਲਸ ਦੇ ਉੱਤੇ ਇਹ ਦੋਸ਼ ਲੱਗੇ ਨੇ ਕਿ ਕਿਵੇਂ ਉਹ US ਸਿਟੀਜ਼ਨ ਦਾ ਨਿਊਯਾਰਕ ਦੇ ਵਿੱਚ ਮਰਡਰ ਕਰਵਾਉਣਾ ਚਾਹੁੰਦੇ ਸੀ। ਔਰ ਇਸ ਤੋਂ ਪਹਿਲਾਂ ਇਹ ਆਲਰੇਡੀ ਇੰਡੀਆ ਦੇ ਉੱਤੇ ਇਲਜ਼ਾਮ ਹੈ ਜਿਹੜਾ ਜਸਟਿਨ ਟਰੂਡੋ ਨੇ ਲਾਇਆ ਕਿ ਭਾਈ ਇੰਡੀਆ ਨੇ ਜਿਹੜਾ ਕੈਨੇਡੀਅਨ ਸਿਟੀਜ਼ਨ ਨੂੰ ਜਿਹੜਾ ਸਾਲ ਦੇ ਸ਼ੁਰੂ ਦੇ ਵਿੱਚ ਯਾਨੀ 18 ਜੂਨ ਨੂੰ ਜਿਹੜਾ ਉਸ ਦਾ ਮਰਡਰ ਕੀਤਾ। ਔਰ ਇਹ ਕਹਿ ਕੇ ਉਹਨਾਂ ਨੇ ਕਿਹਾ ਕਿ ਰਾਈਟ ਆਫ ਅਮਰੀਕਨ ਸਿੱਖਸ ਟੂ ਐਕਸਾਈਜ਼ देयर फर्स्ट अमेंडमेंट एंड कॉल फॉर सेल्फ डिटर्मिनेशन इज सैक्रोसैंक्ट रिक्वायरिंग प्रोटेक्शन फ्रॉम द ओवररीचिंग आर्म ऑफ इंडियन गवर्नमेंट कि स्वै निर्णय का हक भी साडा मुढ़ला हक है, एक पवित्र हक है। और इस नूं जिहड़ा इंडिया ट्रांसनैशनल रिप्रैशन राही अपनी बांह लम्मी करके जिन्हों जिहड़ा खोना चाहुंदा है, अमरीका का यह फर्ज है कि इस नूं ਉਹ ਜਿਹੜਾ ਪ੍ਰੋਟੈਕਟ ਕਰੇ ਜਿਹੜੇ ਇਸ ਦੀ ਗੱਲ ਕਰਦੇ ਨੇ। ਫਿਰ ਉਹਨਾਂ ਨੇ ਸ਼ੁਕਰੀਆ ਕੀਤਾ ਵੀ ਅਸੀਂ ਆਪਣੇ ਐਡਮਿਨਿਸਟ੍ਰੇਸ਼ਨ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਦੇ ਔਰ ਉਹਨਾਂ ਦੀਆਂ ਏਜੰਸੀਜ਼ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਇੱਕ ਪ੍ਰਾਇੋਰਟੀ ਦੇ ਤੌਰ 'ਤੇ ਲਿਆ। ਅਸੀਂ US ਦੀ ਲੀਡਰਸ਼ਿਪ ਨੂੰ ਔਰ ख़ास ਤੌਰ 'ਤੇ ਨਿਊਲੀ ਲਾਂਚਡ, ਇਹ ਮੈਂ ਪੜ੍ਹਨਾ ਚਾਹੁੰਦਾ ਕਿਉਂਕਿ ਬਹੁਤ ਸਾਰਿਆਂ ਨੂੰ ਸ਼ਾਇਦ ਪਤਾ ਨਾ ਹੋਏ ਕਿ G7 ਕੀ ਹੈ ਜਿਹੜਾ ਇਹਨਾਂ ਨੇ ਕ੍ਰੀਏਟ ਕੀਤਾ ਹੈ। ਵੀ ਆਲਸੋ ਕਮੈਂਡ ਦਾ US ਲੀਡਰਸ਼ਿਪ ਇਨ ਨਿਊਲੀ ਲਾਂਚਡ G7 ਰੈਪਿਡ ਰਿਸਪਾਂਸ ਮੈਕੈਨਿਜ਼ਮ ਵਰਕਿੰਗ ਗਰੁੱਪ ਔਨ ਟਰਾਂਸਨੈਸ਼ਨਲ ਰਿਪਰੈਸ਼ਨ ਐਂਡ ਫॉर ਸਾਈਨਿੰਗ ਦਾ ਡੈਕਲੇਰੇਸ਼ਨ ਆਫ ਪ੍ਰਿੰਸੀਪਲਸ ਟੂ ਕੰਬੈਟ ਟਰਾਂਸਨੈਸ਼ਨਲ ਰਿਪਰੈਸ਼ਨ ਇਨ ਦ ਲਾਈਟ ਆਫ ਦ ਅਬਵ ਵੀ ਮੇਕ ਦ ਫੋਲੋਇੰਗ ਵਾਈਟਲ ਅਪੀਲਸ। ਹੁਣ ਇਹ ਦੋ ਇਹਦੇ 'ਚ ਨਿਊਜ਼ ਨੇ। ਪਹਿਲਾ ਕਿ ਵੀ US ਨੇ G7 ਇੱਕ ਰੈਪਿਡ ਰਿਸਪਾਂਸ ਮੈਕੈਨਿਜ਼ਮ ਵਰਕਿੰਗ ਗਰੁੱਪ ਬਣਾਇਆ ਜਿਹੜਾ ਫੋਕਸ ਰੱਖੇਗਾ ਟਰਾਂਸਨੈਸ਼ਨਲ ਰਿਪਰੈਸ਼ਨ ਕਿ ਵੀ ਉਹ ਲੰਬੀ ਬਿਊਰੋਕਰੈਟਿਕ ਜਿਹੜੀ ਆ ਉਹ ਕਾਗਜ਼ਾਂ 'ਚ ਨਹੀਂ ਉਲਝੇਗਾ। ਇਹ ਰੈਪਿਡ ਦਾ ਮਤਲਬ ਹੀ ਹੁੰਦਾ ਹੈ ਵੀ ਕੁਇਕ। ਔਰ ਦੂਸਰਾ ਜਿਹੜਾ ਅਮਰੀਕਾ ਨੇ ਸਾਈਨ ਡੈਕਲੇਰੇਸ਼ਨ ਆਫ ਪ੍ਰਿੰਸੀਪਲਸ ਕਿ ਭਾਈ ਇਹ ਕਿਉਂਕਿ ਅਜੇ ਸਬਜੈਕਟ ਨਵਾਂ ਹੈ, ਇਹਦੇ ਤੇ ਲਾਅ ਵੀ ਬਣਨੇ ਨੇ, ਆਲਰੇਡੀ ਸੈਨੇਟ ਔਰ ਕਾਂਗਰਸ ਦੇ ਵਿੱਚ ਬਿੱਲ ਪੈਂਡਿੰਗ ਨੇ। ਫਿਰ ਇਹਦੇ 'ਚ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਦੋਵੇਂ ਹੀ ਐਕਸ਼ਨ ਨੇ ਇਹਦੀ ਲਾਈਟ 'ਚ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਪਾਸ ਲੈਜਿਸਲੇਸ਼ਨ ਟੂ ਐਡਰੈਸ ਗੈਪਸ ਇਨ US ਗਵਰਨਮੈਂਟਸ ਰਿਸਪਾਂਸ ਟੂ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜੇ ਵਿੱਚ ਗੈਪ ਨੇ ਕਿਉਂਕਿ ਕੋਈ ਪ੍ਰੋਪਰ ਲਾਅ ਤਾਂ ਐਗਜ਼ਿਸਟ ਨਹੀਂ ਕਰਦਾ। ਇਹ ਆਲਰੇਡੀ ਹੁਣ ਵੀ ਇਹ ਜਿਹੜੀ ਇੰਡਾਇਕਟਮੈਂਟ ਵੀ ਹੋਈ ਹੈ ਨਿਖਿਲ ਗੁਪਤਾ ਦੀ, ਇਹ ਜਿਹੜਾ ਕ੍ਰਿਮੀਨਲ ਲਾਅ ਹੈ ਅਮਰੀਕਾ ਦਾ ਉਹਦੇ ਥੱਲੇ ਹੀ ਹੋਈ ਹੈ ਕਿਉਂਕਿ ਕੰਸਪੀਰੇਸੀ ਟੂ ਮਰਡਰ ਦੂਜਾ ਕਿਉਂਕਿ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਕੋਈ ਲਾਅ ਔਰ ਉਹਦੇ 'ਚ ਗੈਪ ਨੇ ਉਹਨੂੰ ਫਿਲ ਕੀਤਾ ਜਾਏ। ਇਹ ਉਹਨਾਂ ਨੇ ਕੋਡੀਫਾਈ ਕਰਨਾ, ਲਾਅ ਬਣਾਉਣਾ ਹੀ ਕਹਿੰਦੇ ਨੇ ਕਿ ਭਾਈ ਉਹਦੀ ਇੱਕ ਡੈਫੀਨੇਸ਼ਨ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਕੋਡੀਫਾਈ ਹੋਏ। ensuring government officials who may encounter perpetrators or victims of transnational repression receive the training necessary and government officials who may encounter perpetrators or victims of transnational repression receive the training necessary to recognize and respond to the problem and strengthening sanctions authorities to make it easier to hold perpetrators accountable। ਇਹ ਕਿਉਂਕਿ ਨਵਾਂ ਸਬਜੈਕਟ ਹੈ, ਤੁਸੀਂ ਉਸ ਦੇ ਲਈ ਪ੍ਰੋਪਰ ਟ੍ਰੇਨਿੰਗ ਹੋਏ ਜਿਨ੍ਹਾਂ ਨੂੰ ਵੀ ਜਿਹੜੇ ਵਿਕਟਮਸ ਨੇ ਉਹਨਾਂ ਤੱਕ ਕਿਵੇਂ ਪਹੁੰਚ ਕਰਨੀ ਹੈ। ਔਰ ਟਰਾਂਸਨੈਸ਼ਨਲ ਰਿਪਰੈਸ਼ਨ ਪਾਲਿਸੀ ਐਕਟ which was introduced by Senator Merkley, Rubio, Cardin and Haggerty includes provisions in all these areas. We urge its passage। ਹਾਲਾਂਕਿ ਇਹ ਸਿੰਬੋਲਿਕ ਹੈ, ਕੋਈ ਬਾਈਡਨ ਨੇ ਤਾਂ ਨਹੀਂ ਪਾਸ ਕਰਨਾ, ਲੇਕਿਨ ਇਹ ਸ਼ੋਅ ਕਰਦਾ ਹੈ ਕਿ ਵੀ ਸਿੱਖ ਉਹਨਾਂ ਦੀ ਗ੍ਰਿਪ ਹੈ ਕਿ ਭਾਈ ਇਹ ਇਹਨਾਂ ਦੇ ਵਿੱਚ ਕੀ ਹੈ। ਟਰਾਂਸਨੈਸ਼ਨਲ ਰਿਪਰੈਸ਼ਨ ਨਵਾਂ ਸਬਜੈਕਟ ਹੋਣ ਕਰਕੇ ਜੇ ਆਲਰੇਡੀ ਤੁਸੀਂ G7 ਔਰ ਇਹ ਜਿਹੜੀ ਹੈ ਉਸ ਨੂੰ ਡੈਕਲੇਰੇਸ਼ਨ ਆਫ ਪ੍ਰਿੰਸੀਪਲਸ ਟੂ ਕੰਬੈਟ ਟਰਾਂਸਨੈਸ਼ਨਲ ਰਿਪਰੈਸ਼ਨ ਇਸ ਦੇ ਉੱਤੇ ਸਿਗਨੇਟਰੀ ਹੋ ਤੇ ਫਿਰ ਇਸ ਨੂੰ ਐਕਸਪੀਡਾਈਟ ਕਰੋ। ਦੂਸਰਾ ਉਹਨਾਂ ਨੇ ਕਿਹਾ ਦਾ ਐਗਜ਼ੈਕਟਿਵ ਬ੍ਰਾਂਚ ਕੰਟੀਨਿਊਜ਼ ਟੂ ਰੇਜ਼ ਟਰਾਂਸਨੈਸ਼ਨਲ ਰਿਪਰੈਸ਼ਨ ਐਜ਼ ਅ ਪ੍ਰਾਇੋਰਟੀ ਇਸ਼ੂ ਵਿਦ ਪਾਰਟਨਰਸ ਐਂਡ ਅਲਾਈਜ਼। The involvement of a government's engagement in transnational repression should be a significant factor in determining the nature of bilateral relations and the closeness of any partnership। कभी ठीक है एग्जैक्टिव ब्रांच ਜਿਹੜੀ ਇਹਦੇ ਤੇ ਕੰਮ ਕਰ ਰਹੀ ਹੈ, ਲੇਕਿਨ ਜਿਹੜਾ ਗਵਰਨਮੈਂਟ ਇਸ ਮੁੱਦੇ ਦੇ ਉੱਤੇ ਜਿਨ੍ਹਾਂ ਨੂੰ ਤੁਸੀਂ ਪਾਰਟਨਰ ਕਹਿੰਦੇ ਹੋ, ਸਟ੍ਰੈਟੇਜਿਕ ਫਲਾਣਾ ਰਿਲੇਸ਼ਨਸ਼ਿਪ ਵੀ
ਉਹਨਾਂ ਦੇ ਇਸ ਰਿਕਾਰਡ ਤੇ ਬੇਸ ਕਰੋ। ਮੈਂ ਮੋਰ ਐਕਸਪਲਿਸਿਟਲੀ ਕਹਾਂਗਾ ਟ੍ਰੇਡ ਰਿਲੇਸ਼ਨ ਕਿ ਭਾਈ ਜਿਹੜੇ ਮੁਲਕ ਟ੍ਰਾਂਸਨੈਸ਼ਨਲ ਰਿਪਰੈਸ਼ਨ ਕਰਦੇ ਨੇ ਇੰਡੀਆ ਵਰਗੇ, ਉਹਨਾਂ ਨਾਲ ਟ੍ਰੇਡ ਟਾਈਜ਼ ਕੱਟ ਆਫ ਕਰੋ। ਪਹਿਲਾਂ ਉਹਨਾਂ ਨੂੰ ਵਾਰਨ ਕਰੋ, ਨਵੀਂ ਕੋਈ ਡੀਲ ਨਾ ਕਰੋ, ਜਿਹੜੀਆਂ ਪੁਰਾਣੀਆਂ ਨੇ ਉਹ ਵੀ ਕੱਟ ਆਫ ਕਰੋ ਜੇ ਉਹ ਬਾਜ਼ ਨਹੀਂ ਆਉਂਦੇ। ਔਰ ਤੀਸਰਾ ਉਹਨਾਂ ਨੇ ਕਿਹਾ ਵੀ ਸੀਕ ਯੂਰ ਅਸਿਸਟੈਂਸ in obtaining and publicly sharing advisory opinions from US Department of Justice, US Department of Homeland Security, US State Department on appropriate measures to safeguard our communities across America। ਕਿ ਵੀ ਇਹ ਜਿਹੜੀਆਂ ਤੁਹਾਡੀਆਂ ਏਜੰਸੀਜ਼ ਨੇ ਜੋ ਕੁਝ ਵੀ ਉਹਨਾਂ ਨੇ ਸਟ੍ਰੈਟਜੀ ਬਣਾਈ ਹੈ ਉਸ ਨੂੰ ਪਬਲਿਕ ਕਰੋ ਕਿ ਤਾਂ ਕਿ ਜਿਹੜੇ ਵਿਕਟਮ ਨੇ ਟ੍ਰਾਂਸਨੈਸ਼ਨਲ ਰਿਪਰੈਸ਼ਨ ਦੇ ਉਹ ਐਸ਼ੋਰਡ ਮਹਿਸੂਸ ਕਰਨ ਕਿ ਭਾਈ ਐਡਵਾਈਜ਼ਰੀ ਓਪੀਨੀਅਨ ਕੀ ਨੇ। ਔਰ ਇਹ ਉਹਦੇ 'ਚ ਉਹਨਾਂ ਨੇ ਫਿਰ ਕਨਕਲੂਡ ਕੀਤਾ ਕਿ ਭਾਈ ਇਹ ਸਾਡੀ ਜਿਹੜੀਆਂ ਬੇਨਤੀਆਂ ਨੇ ਇਸ ਦੀ ਅਰਜੈਂਸੀ ਹੈ ਔਰ ਡਿਸਾਈਸਿਵ ਐਕਸ਼ਨ ਜਿਹੜਾ ਹੈ ਇਹ ਲਿਆ ਜਾਏ ਕਿਉਂਕਿ ਅਮਰੀਕਨ ਜ਼ਿੰਦਗੀਆਂ ਖਤਰੇ 'ਤੇ ਨੇ। ਔਰ ਇਹੀ ਜਿਹੜਾ ਸਿਸਟਮ ਹੈ ਉਹ ਦੈਟ ਡਿਫਾਈਨਸ ਆਵਰ ਗ੍ਰੇਟ ਨੇਸ਼ਨ। ਟ੍ਰਾਂਸਨੈਸ਼ਨਲ ਰਿਪਰੈਸ਼ਨ ਇਜ਼ ਏ ਵਾਇਓਲੇਸ਼ਨ ਆਫ ਰਾਈਟਸ ਐਂਡ ਸੋਵਰਨਿਟੀ and breaks the bond of trust that must exist for deep cooperation between nations। ਕਿ ਵੀ ਇਸ ਦੇ ਉੱਤੇ ਜਿਹੜਾ ਫੋਕਸ ਕੀਤਾ ਜਾਏ ਕਿ ਭਾਈ ਇਹ ਤਾਂ ਦਗਾ ਕੀਤਾ ਉਹਨਾਂ ਨੇ ਜਿਹੜੇ ਮਿੱਤਰ ਹੋ ਕੇ, ਜੋ ਰਸ਼ੀਆ ਚਾਈਨਾ ਜੋ ਹੈ ਉਹ ਤੋਂ ਪਹਿਲਾਂ ਹੀ ਇਹਨਾਂ ਨੇ ਕੋਈ ਮਿੱਤਰ ਨਹੀਂ ਐਲਾਨਿਆ ਹੋਇਆ, ਪਰ ਇਸ ਦੇ ਉੱਤੇ ਔਰ ਅਸੀਂ ਮੁਬਾਰਕਬਾਦ ਦਿੰਦੇ ਅਮਰੀਕਨ ਸਿੱਖ ਕਾਕਸ ਕਮੇਟੀ ਨੂੰ ਕਿ ਉਹ ਪੂਰੀ ਜਿਹੜੀ ਹੈ ਉਹ ਐਕਟਿਵਲੀ ਇਸ ਇਸ਼ੂ ਨੂੰ ਨਾ ਸਿਰਫ ਅਲਾਈਵ ਰੱਖ ਰਹੇ ਨੇ ਬਟ ਦੇ ਆਰ ਹਿਟਿੰਗ ਐਟ ਦਾ ਰਾਈਟ ਪਲੇਸਿਸ ਜਿਨ੍ਹਾਂ ਦੇ ਰਾਹੀਂ ਤੁਸੀਂ ਪਾਲਿਸੀ ਚੇਂਜ, ਲਾਅ ਮੇਕਿੰਗ ਔਰ ਓਪੀਨੀਅਨ ਮੇਕਿੰਗ ਉਹ ਕ੍ਰੀਏਟ ਕਰਦੇ ਹੋ। ਬਿਲਕੁਲ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥੈਲੇ ਬ੍ਰੇਕ ਵਿਊਅਰਸ ਤੁਸੀਂ ਇਸੇ ਤਰ੍ਹਾਂ ਜੁੜੇ ਰਹਿਣਾ। ਮਿਲਦੇ ਹਾਂ ਆਫਟਰ ਦਿਸ ਸ਼ਾਰਟ ਬ੍ਰੇਕ।